वाहिगुरु जी का खालसा, वाहिगुरु जी की फतेह। मैं अमरवीर सिंह आप सब दर्शकों का स्वागत करदा। व्यूअर्स, पिछले दिनों विच असीं इस शो विच भारत विच हर लैवल ते हिंदुत्ववाद दा एजेंडा लागू करन दी कीती जा रही कोशिश बारे चर्चा कीती है। हिंदुत्ववाद दे उभार ने भारत विच वसते दलित भाईचारे नूं सीधे तौर ते बहुत डूंघी सट मारी है। गऊ रक्षा दे नाम थले मुसलमान अते दलित भरावां नूं निशाना बनाया जा रहा है। गुजरात के ऊना शहर की घटना जिथे गऊ रक्षा के नाम हेठ दलित नौजवानों की बुरी तरह कुटमार की गई, फिर पिछले महीने मुंबई स्थित अंबेडकर भवन ढह ढेरी कर दिता गया। अजिहियां होर बहुत घटनावां जिन्हां के मद्देनज़र यह स्पष्ट हुंदा कि किवें भारत विच मोदी सरकार के आउण तो बाद घट गिणतियां अते दलितां खिलाफ अपराधक मामलों विच खासा वाधा होया अते दोषियों का नाता किते ना किते जाके हिंदुत्ववाद दा धड़ल्ले नाल प्रचार कर रहियां जथेबंदियां दे नाल जुड़दा है। अज दी विचार चर्चा विच असीं बहुजन समाज पार्टी दे पंजाब यूनिट दे प्रधान अवतार सिंह करीमपुरी नाल गलबात करांगे अते उन्हां कोलों जानण दी कोशिश करांगे कि ओह दलितां खिलाफ वापर रहियां इन्हां घटनावां नूं किवें देखते हन अते उन्हां दी पार्टी इस बारे की कदम चुक रही है। आओ अज दी विचार चर्चा दी शुरुआत करदे हां। हाँ जी करीमपुरी साहब, वाहिगुरु जी का खालसा, वाहिगुरु जी की फतेह। वाहिगुरु जी का खालसा, वाहिगुरु जी की फतेह। जी करीमपुरी साहब, सब तो पहला तुहाडा स्वागत है साडे शो दे विच। धन्यवाद जी। सर, जिहड़ी गुजरात ते ऊना शहर दे विच इह घटना वापरी है, इहनूं तुसीं पोलिटिकली किवें एनालाइज करदे हो? तुहानूं नहीं लगदा वी जिवें इह वोटां दी सियासत दे थले पोलराइजेशन करन दी इक चाल हुंदी है, वंड के वोटां दी सियासत कीती जा रही है? एदा पॉलिटिकल पर्पस तां है ही, तो इह इक आइडियोलॉजिकल थॉट दा जो प्रोजेक्ट है जी, जो भारतीय जनता पार्टी आरएसएस इस देश नू जो हिंदू राष्ट्र बनाउण दी जो मनोवादी एजेंडे नू लागू कर रही है जी। पहला इन्हां ने वर्णा और जातां दे विच भारत दी मनुखता नू बंडिया और फिर जातां दे आधार ते कामां दी वंड कीती और फिर उहदे लई भी फरमान जारी कीता कि जो इस व्यवस्था ते सवाल खड़ा करेगा ਉਹਦੇ ਮੂੰਹ ਵਿੱਚ 10 ਉਂਗਲ ਦਾ ਲੋਹੇ ਦਾ ਰਾੜ ਗਰਮ ਕਰਕੇ ਦਿਆਂਗੇ। ਇਹ ਮਨੁੱਖ ਸਮ੍ਰਿਤੀ ਚ ਦਰਜ ਕੀਤਾ ਜੀ। ਇਹ ਵਿਵਸਥਾ ਹਜ਼ਾਰਾਂ ਸਾਲ ਲਾਗੂ ਰਹੀ, ਲੇਕਿਨ ਹੁਣ ਕਿਉਂਕਿ ਆਰ ਐਸ ਐਸ ਜਿਹੜੀ ਆ ਉਹ ਸੱਤਾ ਚ ਆਈ ਆ ਬੀਜੇਪੀ ਦੇ ਮਾਧਿਅਮ ਤੋਂ, ਹੁਣ ਉਹਨੇ ਆਪਣਾ ਹਿੰਦੂਤਵ ਦਾ ਕਰੂੜ ਏਜੰਡਾ ਜਿਹੜਾ ਉਹ ਲਾਗੂ ਕਰਨਾ ਸ਼ੁਰੂ ਕਰ ਦਿੱਤਾ ਜੀ। ਕਿ ਪਹਿਲਾਂ ਉਹ ਜਬਰਦਸਤੀ ਪਸ਼ੂ ਮਰੇ ਹੋਏ ਉਠਾਉਣ ਲਈ ਡਿਕਟੇਟ ਕਰਦੇ ਸੀ ਔਰ ਹੁਣ ਉਹ ਕਿਉਂਕਿ ਇਹ ਕਹਿੰਦੇ ਆ ਵੀ ਗਊ ਸਾਡੀ ਮਾਤਾ ਹੈ ਔਰ ਉਸ ਮਰੀ ਹੋਈ ਗਾਂ ਦਾ ਚਮੜਾ ਉਤਾਰਨ ਵਾਲਿਆਂ ਦੇ ਉੱਪਰ ਜੋ ਜ਼ੁਲਮ ਜ਼ਿਆਦਤੀ ਕੀਤੀ ਹੈ, ਗਾਂ ਦੇ ਨਾਤੇ ਸਿਰਫ ਦਲਤਾਂ ਨਾਲ ਹੀ ਨਹੀਂ ਜੀ, ਇਸ ਤੋਂ ਪਹਿਲਾਂ ਮੁਸਲਮਾਨਾਂ ਨਾਲ ਵੀ ਜਗ੍ਹਾ ਜਗ੍ਹਾ ਜ਼ੁਲਮ ਜ਼ਿਆਦਤੀ ਕਰ ਚੁੱਕੇ ਨੇ ਜੀ। ਬਿਲਕੁਲ, ਮੈਂ ਮਹਿਸੂਸ ਕਰਦਾ ਕਿ ਭਾਰਤੀ ਜਨਤਾ ਪਾਰਟੀ ਆਰ ਐਸ ਐਸ ਜੋ ਹੈ ਇਹ ਇੱਕ ਹਿੰਦੂਤਵ ਦੇ ਏਜੰਡੇ ਤੇ ਔਰ ਇਸ ਦੇਸ਼ ਦੇ ਵਿੱਚ ਡਾਕਟਰ ਅੰਬੇਡਕਰ ਸਾਹਿਬ ਦੇ ਸੰਵਿਧਾਨ ਨੂੰ ਨਕਾਰਦੇ ਹੋਏ ਮੁੜ ਕੇ ਇਸ ਦੇਸ਼ ਨੂੰ ਉਸ ਸੋਚ ਪਰ ਲੈ ਕੇ ਜਾਣਾ ਚਾਹੁੰਦੇ ਆ ਜੀ, ਜਿਹਨੂੰ ਡਾਕਟਰ ਅੰਬੇਡਕਰ ਸਾਹਿਬ ਨੇ ਖਤਮ ਕੀਤਾ ਸੀ। ਸੋ ਇਹ ਇਹਨਾਂ ਦਾ ਪੋਲੀਟੀਕਲ ਏਜੰਡਾ ਵੀ ਆ, ਆਈਡੀਓਲੋਜੀਕਲ ਏਜੰਡਾ ਵੀ ਆ, ਇਸ ਦੇਸ਼ ਦੇ ਬਹੁਜਨ ਸਮਾਜ ਨੂੰ ਦਬਾ ਕੇ ਰੱਖਣਾ ਜੀ। ਉਸ ਨੀਤੀ ਦੇ ਉੱਪਰ ਕ੍ਰਿਸਚਨ ਤੇ ਵੀ ਜ਼ੁਲਮ ਕਰਦੇ, ਇਹ ਦਲਿਤਾਂ ਤੇ ਵੀ ਕਰਦੇ ਆ, ਪਛੜਿਆਂ ਤੇ ਵੀ ਕਰਦੇ, ਸਿੱਖਾਂ ਤੇ ਵੀ ਕਰਦੇ। ਅਸੀਂ ਬਹੁਜਨ ਸਮਾਜ ਪਾਰਟੀ ਵੱਲੋਂ ਭਾਰਤੀ ਜਨਤਾ ਪਾਰਟੀ ਦੀ ਐਸੀ ਸੋਚ ਨੂੰ, ਆਰ ਐਸ ਐਸ ਦੇ ਐਸੇ ਏਜੰਡੇ ਦੀ ਸੋਚ ਨੂੰ ਕੰਡੈਮ ਵੀ ਕਰਦੇ ਜੀ। ਔਰ ਮੈਂ ਇਹ ਮਹਿਸੂਸ ਕਰਦਾ ਕਿ ਬੀਜੇਪੀ ਨੇ ਚਾਹੇ ਇਹ ਰਾਜਨੀਤਿਕ ਲਾਭ ਲਈ ਕਦਮ ਚੁੱਕਿਆ ਹੋਵੇ, ਪਰ ਇਸ ਦੇਸ਼ ਦੇ ਲੋਕ ਜਿਹੜੇ ਆ ਉਹ ਜਾਗਰੂਕ ਹੋ ਰਹੇ
और बीजेपी ने पोलिटिकली भी नुकसान होगा और आइडियोलॉजिकली भी नुकसान होगा जी। करीमपुरी साहब तुसीं गल कीती है भी बीजेपी नूं इहदा खासा नुकसान होगा, हालांकि तुसीं इहदे बारे ठीक सोचदे हो। जिवें कि पिछले महीने घटना वापरी सीगी मुंबई दे विच जदों अंबेडकर भवन ढह ढेरी कीता गया, तां उहदे प्रोटेस्ट वजों बॉम्बे दे विच बहुत वड्डा इकट्ठ होया सी। जदों असीं इहनूं इक एंगल तों देखदे हां, मीडिया ने जिहड़ा मेन स्ट्रीम मीडिया हैगा उहने उहदी खबर नूं दबाया। ਇਹ ਘਟਨਾਕ੍ਰਮ ਜਦੋਂ ਘੱਟ ਗਿਣਤੀਆਂ ਦੇ ਹਵਾਲੇ ਨਾਲ ਦੇਖਿਆ ਜਾਂਦਾ ਜਾਂ ਦਲਿਤ ਭਾਈਚਾਰੇ ਦੇ ਹਵਾਲੇ ਨਾਲ ਦੇਖਿਆ ਜਾਂਦਾ, ਤਾਂ ਪਹਿਲਾਂ ਵੀ ਇੱਦਾਂ ਦੀਆਂ ਬਹੁਤ ਘਟਨਾਵਾਂ ਦੇ ਵਿੱਚ ਇੱਦਾਂ ਦਾ ਵਰਤਾਰਾ ਸਾਹਮਣੇ ਆਇਆ। 1984 ਦੇ ਵਿੱਚ ਵੀ ਇਹ ਦੇਖਿਆ ਗਿਆ ਜਦੋਂ ਕੰਪਲੀਟ ਮੀਡੀਆ ਬਲੈਕਆਊਟ ਕੀਤਾ ਗਿਆ। ਮਤਲਬ ਜਦੋਂ ਅਸੀਂ ਇਹਨੂੰ ਐਡਮਿਨਿਸਟ੍ਰੇਸ਼ਨ ਦੇ ਲੈਵਲ 'ਤੇ ਦੇਖਦੇ ਹਾਂ, ਤਾਂ ਜਿਹੜੀ ਇਹ ਤੁਸੀਂ ਆਪਾਂ ਗੱਲ ਕਰ ਰਹੇ ਹਾਂ ਹਿੰਦੂਤਵਾਦੀ ਆਈਡੀਓਲੋਜੀ ਦੀ, RSS ਦੀ, BJP ਦੀ, ਇਹਨਾਂ ਦਾ ਗਲਬਾ ਹੁਣ ਇੰਨਾ ਕੁ ਹੈਗਾ ਕਿ ਇਹ ਮੀਡੀਆ ਤੇ ਬਾਕੀ ਐਡਮਿਨਿਸਟ੍ਰੇਸ਼ਨ ਤੇ ਸਾਰੀਆਂ ਥਾਵਾਂ ਤੇ ਕੰਟਰੋਲ ਕਰਦੇ ਆ, ਉਹ ਖਬਰ ਵੀ ਬਾਹਰ ਨਹੀਂ ਆਉਣ ਦਿੱਤੀ ਜਾਂਦੀ ਜਿੱਥੇ ਤੱਕ ਇਹਨਾਂ ਦਾ ਜ਼ੋਰ ਚੱਲਦਾ ਹੈਗਾ। ਇਸ ਬਾਰੇ ਤੁਹਾਡੇ ਕੀ ਵਿਚਾਰ ਨੇ? ਭਾਰਤ ਦਾ ਮੀਡੀਆ ਹੈ ਜੀ, ਉਹ ਜ਼ਿਆਦਾਤਰ ਉਹਦੇ ਚੋਂ ਕੁਛ ਹਿੱਸੇ ਨੂੰ ਛੱਡ ਕੇ ਉਹ ਬਕਾਇਦਾ ਮਨੁਵਾਦੀ ਸੋਚ ਲਈ ਕਮਿਟਡ ਹੈ। ਜੋ ਵੀ ਬਹੁਜਨ ਸਮਾਜ ਤੇ ਅਤਿਆਚਾਰ ਹੁੰਦਾ, ਜੋ ਵੀ ਹੁੰਦਾ ਜਾਤੀਆਂ ਆਉਂਦੀਆਂ, ਉਹ ਉਹਨੂੰ ਉਸ ਪੱਧਰ ਤੇ ਹਾਈਲਾਈਟ ਕੀਤਾ ਗਿਆ ਜਿਸ ਪੱਧਰ ਤੇ ਹਾਈਲਾਈਟ ਕਰਨਾ ਬੰਦ ਜੀ। ਔਰ ਜ਼ਿਆਦਾਤਰ ਮੀਡੀਆ ਜਿਹੜਾ ਉਹ ਇੱਥੇ ਮਨੋਵਾਦ ਔਰ ਪੂੰਜੀਵਾਦ ਨੂੰ ਬੜਾਵਾ ਦੇਣ ਲਈ ਕੰਮ ਕਰਦਾ। ਬਾਬਾ ਸਾਹਿਬ ਡਾਕਟਰ ਅੰਬੇਦਕਰ ਜੀ ਦਾ ਸਮਾਰਕ ਤੋੜਿਆ ਗਿਆ, ਮੀਡੀਆ ਨੇ ਉਹਨੂੰ ਇਸ ਤਰ੍ਹਾਂ ਦਬਾ ਦਿੱਤਾ ਜਿੱਦਾਂ ਕੁਛ ਹੋਇਆ ਹੀ ਹੁੰਦਾ ਦੇਸ਼ ਦੇ ਜੀ। ਤੋ ਐਸੀ ਘਟਨਾਵਾਂ ਔਰ ਜੋ ਗੁਜਰਾਤ ਦੇ ਵਿੱਚ ਘਟਨਾ ਹੋਈ ਆ, 11 ਤਰੀਕ ਨੂੰ ਉੱਥੇ ਦਲਿਤਾਂ ਨੂੰ ਗੱਡੀ ਨਾਲ ਬੰਨ ਕੇ ਬੇਤਹਾਸ਼ਾ ਕੁੱਟਮਾਰ ਕੀਤੀ ਗਈ। ਆਜ਼ਾਦੀ ਦੇ 70 ਸਾਲ ਬਾਅਦ ਵੀ ਐਸਾ ਜਬਰ, ਐਸਾ ਜ਼ੁਲਮ, ਐਸੀ ਜ਼ਿਆਦਤੀ ਜੀ ਕਿ ਇਨਸਾਨ ਨੂੰ ਜਾਨਵਰ ਨਾਲੋਂ ਵੀ ਬਦਤਰ ਤਰੀਕੇ ਨਾਲ ਮਾਰਿਆ ਜਾਂਦਾ ਹੈ। ਔਰ ਉਹਦੇ ਤੇ ਕਾਂਗਰਸ ਉੱਥੇ ਮੁੱਖ ਵਿਰੋਧੀ ਪਾਰਟੀ ਹੈ ਗੁਜਰਾਤ ਦੇ ਵਿੱਚ ਜੀ। ਗੁਜਰਾਤ ਸੈਸ਼ਨ ਵੀ ਚੱਲਦਾ ਸੀ ਅਸੈਂਬਲੀ ਦਾ, ਲੇਕਿਨ ਕਾਂਗਰਸ ਪਾਰਟੀ ਨੇ ਵੀ ਉਸ ਘਟਨਾਕ੍ਰਮ ਨੂੰ, ਉਸ ਵਿਅਕਤੀ ਨੂੰ ਗੁਜਰਾਤ ਦੀ ਅਸੈਂਬਲੀ ਪਠਾਣਾ ਵਾਜਬ ਨਹੀਂ ਸਮਝਿਆ। ਬਹੁਜਨ ਸਮਾਜ ਪਾਰਟੀ ਦੇ ਨੇਤਾ ਭੈਣ ਕੁਮਾਰੀ ਮਾਇਆਵਤੀ ਜੀ ਨੇ ਜਦੋਂ 18 ਤਰੀਕ ਨੂੰ ਰਾਜ ਸਭਾ ਸ਼ੁਰੂ ਹੋਈ ਉਹਦੇ ਚ ਇੱਕ ਪਤਾ ਰੱਖਿਆ, ਤੋ ਪੂਰੇ ਦੁਨੀਆਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਕਿਹੜਾ ਜਿਹੜਾ ਉਹ ਨੰਗਾ ਹੋਵੇ ਜੀ, RSS ਦਾ ਜਿਹੜਾ ਨੰਗਾ ਹੋਵੇ। ਲੇਕਿਨ ਬੀਜੇਪੀ ਉਸ ਘਟਨਾ ਕਰਨ ਤੋਂ ਬਾਅਦ ਇਤਨਾ ਬੁਖਲਾ ਗਈ ਕਿ ਉਹਨਾਂ ਨੇ ਯੂਪੀ ਦੇ ਆਪਣੇ ਇੱਕ ਉਪ ਪ੍ਰਧਾਨ ਨੂੰ ਭੈਣ ਜੀ ਦੇ ਖਿਲਾਫ਼ ਅਭੱਦਰ ਭਾਸ਼ਾ, ਜਿਹੜੀ ਵੀ ਭਾਸ਼ਾ ਦਾ ਇਸਤੇਮਾਲ ਕਰਨ ਦੀ ਸਾਜਿਸ਼ ਕੀਤੀ ਜੀ, ਔਰ ਉਹਨੇ ਉਹ ਅਭੱਦਰ ਭਾਸ਼ਾ ਵਰਤੀ। ਜਦੋਂ ਫਿਰ ਬੀਜੇਪੀ ਦੇ ਦਬਾਅ ਵਧਿਆ, ਉਹਨਾਂ ਨੂੰ ਉਹਨੂੰ ਪਹਿਲਾਂ ਅਹੁਦਿਆਂ ਤੋਂ ਜਾਣਾ ਪਿਆ, ਫਿਰ ਉਹਨਾਂ ਨੂੰ ਪਾਰਟੀ ਚ ਕੱਢਣਾ ਪਿਆ ਜੀ। ਲੇਕਿਨ ਬਾਅਦ ਵਿੱਚ ਉਹਦੀ ਪਤਨੀ ਦੇ ਨਾਂ ਦੇ ਉੱਪਰ ਫਿਰ ਭਾਰਤੀ ਜਨਤਾ ਪਾਰਟੀ ਉਸ ਦੈ ਸ਼ੰਕਰ ਦੇ ਪਰਿਵਾਰ ਦੇ ਹੱਕ ਵਿੱਚ ਖੜੀ ਹੋ ਗਈ ਜੀ, ਔਰ ਉੱਤਰ ਪ੍ਰਦੇਸ਼ ਦੀ ਸਮਾਜਵਾਦੀ ਪਾਰਟੀ ਦੇ ਨਾਲ ਔਰ ਬੀਜੇਪੀ ਦੀ ਇੱਕ ਮਿਲੀ ਭੁਗਤ ਦੇ ਤਹਿਤ ਉਸ ਘਟਨਾਕ੍ਰਮ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਗਈ। ਤੋ ਮੈਂ ਇਹ ਮਹਿਸੂਸ ਕਰਦਾ ਕਿ ਬੀਜੇਪੀ ਬਕਾਇਦਾ ਆਪਣੇ RSS ਦੇ ਏਜੰਡੇ ਤੇ ਕੰਮ ਕਰ ਰਹੀ, ਜਿਹਦਾ ਪੰਜਾਬ ਸੂਬਾ ਹੈ ਜੀ। ਪੰਜਾਬ ਦੇ ਵਿੱਚ ਗਊ ਸੈਸ਼ਨ ਲਗਾ ਦਿੱਤਾ ਬਾਦਲ ਸਾਹਿਬ ਨੇ RSS ਨੂੰ ਖੁਸ਼ ਕਰਨੇ ਲਈ, ਬਿਲਕੁਲ। ਹੁਣ ਬਿਜਲੀ ਦੇ ਬਿੱਲਾਂ ਤੇ ਵੀ ਗਊ ਸੈਸ ਹੈ ਔਰ ਸ਼ਰਾਬ ਦੀਆਂ ਬੋਤਲਾਂ ਤੇ ਗਊ ਸੈਸ ਆ, ਔਰ ਕਿਸਾਨਾਂ ਦੇ ਖੇਤਾਂ ਦੇ ਵਿੱਚ ਜਾ ਕੇ ਗਾਂ ਜਿਹੜੀ ਆ ਉਹਨਾਂ ਦੀਆਂ ਫਸਲਾਂ ਖਾ ਜਾਂਦੀ ਆ। ਅਗਰ ਕੋਈ ਕਿਸਾਨ ਵਿਰੋਧ ਕਰੇ ਤਾਂ ਉਹਦੇ ਤੇ ਮੁਕੱਦਮਾ ਦਰਜ ਕਰਕੇ ਅੰਦਰ ਕਰ ਦਿੱਤਾ ਜਾਂਦਾ। ਰੋਜ਼ ਅਵਾਰਾ ਗਊਆਂ ਸੜਕਾਂ ਤੇ ਘੁੰਮਦੀਆਂ, ਅਨੇਕਾਂ ਐਕਸੀਡੈਂਟ ਹੋ ਕੇ ਸਧਾਰਨ ਲੋਕਾਂ ਦੀ ਮੌਤ ਹੋ ਜਾਂਦੀ ਆ।
कैसा मतलब भारतीय जनता पार्टी का आर एस एस का आचरण है कि वो किसान दे भी डंडा मार रही है गऊ के नाते, सड़क से जाते लोग भी मर रहे हैं एक्सीडेंट के दौरान जी, मुसलमान को मारा जा रहा, दलित को मारा जा रहा, पछड़े को मारा जा रहा। मैं महसूस करता हूं कि भारत हिंदू राष्ट्र के एजेंडे से बहुजन समाज के हर अंग से जुलम कर रही है। और असं देखते हैं 1984 के सिख कतलेआम जो पूरे देश के विच होया जी, खास करके दिल्ली के विच ज्यादा हो, और कांग्रेस पार्टी ने किसी दोषी ने कोई सजा उसे जांच नहीं हुई, लेकिन 6 साल अटल बिहारी की सरकार रही जी, और हम पिछले 2 साल तो मोदी जी की सरकार जी, क्या कारण है कि किसी इतनो भी सजा नहीं दी गई, बल्कि 84 के कतलेआम शामिल लोगों को बीजेपी के राज दे जिस बीजेपी की कैबिनेट च बादल साहब की बहु भी मिनिस्टर है, उस सरकार के 2 साल के समय दरियान 84 के कतलेआम के लिए जिम्मेदार लोगों को क्लीनचिट दी गई जी। सो ये विरुद्ध बहुजन समाज पार्टी की कौमी प्रधान भैन मायावती जी ने स्पष्ट ऐलान किया कि यह देश डॉक्टर अंबेडकर जी के संविधान के मुताबिक चलेगा। आर एस एस, बीजेपी या उन्होंने भाईवाल जथेबंदियां जिहड़ियां इस देश को हिंदू राष्ट्र बनाना चाहुंदियां, बहुजन समाज पार्टी इस देश को किसी कीमत से हिंदू राष्ट्र नहीं बनन देगी, चाहे कितनी भी बड़ी कुर्बानी करनी पवे। इस करके मैं सारिया धार्मिक कट्टरपंथियों को भी अपील करनी चाहूंगा, चाहे वह सिख होवे, मुसलमान होवे, ईसाई, बुद्धि, जैनी, दलित, पछड़ा, कि असीं इस देश नूं, इस देश के सैकुलर करैक्टर नूं कायम रखण दे लई, इस देश नूं हिंदू राष्ट्र बनने तो रोकने दे लई जी, असीं भैन मायावती जी की लीडरशिप च बहुजन समाज पार्टी के मन से एकजुट होइए। हुण पंजाब दे विच फगवाड़े दे विच थोड़ी गिनती च मुसलमान आने वाले इलेक्शन नूं ध्यान च रख के उत्थे मुसलमानों नूं बुलाया जा रहा और सूबे के दहशत का माहौल पैदा किया जा रहा, गुरबाणी के प्रचारक संतों को मारिया जा रहा, अबोर के दलित से दोनों ही हाथ कट के, दोनों ही पैर कट के उन्होंने मार दिता गया जी, मजोर के सरेआम दिने एक दलित धी को खिंच के ले जाते, फुटेज के कैमरे की फुटेज दिखा दिता, उस लड़की न जबरदस्ती रेप किया गया, लेकिन उन्होंने गिरफ्तारी लिए भी अंदोलन करने पे, लड़ाइया करनी पैनिया, कानून अपना काम नहीं कर दिता जा रहा, और पंजाब जरा पूर्ण तौर से ड्रग माफिया की चपेट में आ चुका, पंजाब की जबानी जी एक तरह न बर्बाद करने के रस्ते से सरकार पंजाब की चल रही है जी। गुरु ग्रंथ साहब च गुरु ने बाणी के लिखा कि सुर सुरे सुलन किरत बरूने रे संत जन करत नहीं पाना, कि जे गंगा जल की भी शराब हो गई तो लागे ना जाओ, तो बादल साहब कहते शराब नशा ही नहीं है, गुरु ग्रंथ साहब की सोच न भी नकार रहे, बादल जी भी नकार रहे हैं, कांग्रेस पार्टी के प्रधान कैप्टन अमरिंदर भी नकार रहे हैं जी, और आम आदमी पार्टी भी नकार रही है। इस करके देश के अंदर सूबे के अंदर जिड़ी गल गुरु गोबिंद सिंह जी ने कही थी कि हिंदू तो गुरु आप जी इमाम साफी मान की जात सब एक पहचान जी, उस सोच से लोगों को एक मन से इकट्ठे होना पड़ेगा, जेडे मानस की जात सब एक पहचान को एजेंडे से चल रहे हैं, जेडे पै काय को दिल ना नह पै मन आम की सोच के मुताबिक चल रहे हैं, उन्होंने अपने शंके दूर करके एक प्लेटफॉर्म से आके इस लड़ाई में लड़ना पड़ेगा, तद असी इस देश के अंदर जो हिंदू राष्ट्र बनाने वाली ताकत है उन्होंने मुकाबला कर सकेंगे, उन्होंने रोक सकेंगे और इस देश का सैकुलर करैक्टर कायम रख सकेंगे जी। करीमपुरी साहब तुसी गल कीती है भी इकट्ठे होके काम करने की लोड़ हैगी है, जदों असीं पंजाब दे हवाले नाल देखदे हां 2017 दीआं चोणां हुण सामणे आ रहीआं ने, तुसीं काफ़ी जिक्र कीता पंजाब दा भी ड्रग्स दे हवाले नाल भी, ते होर जिहड़ी लॉ एंड ऑर्डर दी सिचुएशन हैगी है उह काफ़ी डिटीरियोरेट हो चुकी है, ते बादल सरकार हथ ते हथ रख के बैठी है, जदों ये सारी कंडीशनज़ नूं या ये सारी सिचुएशन नूं तुसीं देखदे हो पंजाब दे विच तुसीं विचर रहे हो, तुसीं कोई एकमुठ हो के कोई सांझा प्लेटफॉर्म तैयार करन दी 2017 दीआं
ਇਲੈਕਸ਼ਨਸ ਦੇ ਹਵਾਲੇ ਨਾਲ ਕੋਈ ਕੋਸ਼ਿਸ਼ ਕਰ ਰਹੇ ਹੋ ਆਪਣੀ ਪਾਰਟੀ ਦੇ ਵੱਲੋਂ? ਦੇਖੋ ਤੰਗਾ ਫਰੰਟ ਕਿਹਦੇ ਨਾਲ ਬਣਾਉਣਾ, ਸਾਰੀਆਂ ਤਾਕਤਾਂ ਹਿੰਦੂ ਰਾਸ਼ਟਰ ਦੇ ਏਜੰਡੇ ਤੇ ਕੰਮ ਕਰਦੀਆਂ। ਜੋ ਕਾਂਗਰਸ ਵਾ ਜੀ, ਉਹਨੇ ਆਜ਼ਾਦੀ ਤੋਂ ਬਾਅਦ ਜਿਹੜਾ 60 ਸਾਲ ਦੇ ਕਰੀਬ ਬਾਅਦ ਕੀਤਾ, 60 ਸਾਲਾਂ ਚ ਉਹਨੇ ਉਹਦੇ ਕਾਂਗਰਸ ਦੇ ਰਾਜ ਦੇ ਵਿੱਚ ਸ੍ਰੀ ਅਕਾਲ ਤਖ਼ਤ ਸਾਹਿਬ ਤੋੜਿਆ ਗਿਆ, ਕਾਂਗਰਸ ਦੇ ਰਾਜ ਚ ਬਾਬਰੀ ਮਸਜਿਦ ਤੋੜੀ ਗਈ, ਕਾਂਗਰਸ ਦੇ ਰਾਜ ਦੇ ਵਿੱਚ ਸਿੱਖ ਜਲਾਏ ਗਏ, ਕਾਂਗਰਸ ਦੇ ਰਾਜ ਦੇ ਵਿੱਚ ਮੁਸਲਮਾਨ ਜਲਾਏ ਗਏ। ਔਰ ਜੋ ਆਮ ਆਦਮੀ ਪਾਰਟੀ ਹੈ ਉਹਦਾ ਏਜੰਡਾ ਵੀ ਬਿਲਕੁਲ ਆਰ ਐਸ ਐਸ ਦਾ ਏਜੰਡਾ ਹੈ। ਉਹ ਵੀ ਜੋ ਅਜੇ ਸੱਤਾ ਚ ਆਈ ਨੇ, ਜੋ ਉਹ ਦਿੱਲੀ ਦੇ ਵਿੱਚ ਉਹਨਾਂ ਨੇ ਗੁਰੂ ਘਰ ਦਾ ਪਿਆਓ ਸਾਹਿਬ ਤੋੜਨ ਦੇ ਵਿੱਚ ਮਤਾ ਪਾਸ ਕਰਵਾ ਦਿੱਤਾ, ਉਹਨਾਂ ਦੀ ਅਲਕਾ ਲਾਂਬਾ ਜਿਹੜੀ ਐਮ ਐਲ ਏ ਜਿਹੜੀ ਉਸ ਕਮੇਟੀ ਦੀ ਚੇਅਰਪਰਸਨ ਸੀ। ਤੋ ਮੈਂ ਮਹਿਸੂਸ ਕਰਦਾ ਕਿ ਲੋਕਾਂ ਨੂੰ ਇਕੱਠੇ ਹੋਣਾ ਪਊਗਾ, ਔਰ ਜਿਹੜੇ ਹਿੰਦੂ ਰਾਸ਼ਟਰ ਦੇ ਮਤਈ ਆ, ਜਿਹੜੇ ਧਾਰਮਿਕ ਘੱਟ ਗਿਣਤੀਆਂ ਤੇ ਅਤਿਆਚਾਰ ਕਰਨ ਵਾਲੇ ਲੋਕ ਆ, ਪਛੜਿਆਂ ਤੇ ਆਜ਼ਾਦੀ ਤੋਂ ਬਾਅਦ ਜਿਹਨਾਂ ਦਾ ਆਚਰਣ ਉਹਨਾਂ ਦੇ ਉੱਪਰ ਜ਼ੁਲਮ ਜ਼ਿਆਦਤੀ ਦਾ ਰਿਹਾ ਜੀ, ਧਰਮ ਕਾਬਲਾ ਕਰਨ ਦੇ ਲਈ ਜਨਤਾ ਨੂੰ ਇੱਕ ਪਲੇਟਫਾਰਮ ਬਹੁਜਨ ਸਮਾਜ ਪਾਰਟੀ ਦਾ ਭੈਣ ਮਾਇਆਵਤੀ ਜ਼ਿੰਦਗੀ ਦੇ ਸਿੱਖ ਦੇ ਤਹਿਤ ਅਸੀਂ ਇਕੱਠੇ ਹੋ ਕੇ ਇਹ ਬਦਲਾਵ ਕਰ ਸਕਦੇ ਹਾਂ। ਮੈਨੂੰ ਨੀ ਬਾਕੀ ਕੋਈ ਐਸਾ ਨਜ਼ਰ ਆਉਂਦਾ ਕਿ ਜਿਹਦੇ ਵਿੱਚ ਕਾਂਗਰਸ ਔਰ ਬੀਜੇਪੀ ਜਾਂ ਆਮ ਆਦਮੀ ਪਾਰਟੀ ਇਹਨਾਂ ਦੀ ਸੋਚ ਦੇ ਵਿੱਚ ਮੈਨੂੰ ਕੋਈ ਅੰਤਰ ਨਹੀਂ ਨਜ਼ਰ ਆਉਂਦਾ, ਕਿਉਂਕਿ ਸਾਰੇ ਪਹਿਲਾਂ ਗਾਂਧੀ ਜੀ ਸਮਾਜ ਤੇ ਮੱਥਾ ਟੇਕਣ ਜਾਂਦੇ ਜੀ, ਔਰ ਗਾਂਧੀ ਨੇ ਜੋ ਹਿੰਦੂ ਰਾਸ਼ਟਰ ਲਈ ਕਮਿਟਮੈਂਟ ਦਿਖਾਈ ਉਹ ਸਾਰੀ ਦੁਨੀਆਂ ਜਾਣਦੀ। ਤੋ ਇਸ ਕਰਕੇ ਬਦਲਾਵ ਲਈ ਜਨਤਾ ਨੂੰ ਇਹਨਾਂ ਦੇ ਪਿੱਛੋਂ ਹਟਣਾ ਹੋਏਗਾ, ਔਰ ਬਹੁਜਨ ਸਮਾਜ ਪਾਰਟੀ ਦੇ ਏਜੰਡੇ ਤੇ ਆਪਣੀ ਸਹਿਮਤੀ ਰਜਾਮੰਦੀ ਬਣਾਉਣੀ ਜੀ। ਕਰੀਮਪੁਰੀ ਸਾਹਿਬ, ਜਦੋਂ ਤੁਸੀਂ ਵੀ ਇਨਸਾਫ਼ ਦੀ ਗੱਲ ਕੀਤੀ ਹੈ ਕਿ 1984 ਦਾ ਇਨਸਾਫ਼ ਹਜੇ ਤੱਕ ਨਹੀਂ ਮਿਲਿਆ, ਇਸੇ ਹਵਾਲੇ ਨਾਲ ਜਦੋਂ ਅਸੀਂ ਦਲਿਤਾਂ ਦੀ ਗੱਲ ਕਰਦੇ ਹਾਂ ਤੇ ਜਿਹੜੀ ਗੁਜਰਾਤ ਦੇ ਵਿੱਚ ਘਟਨਾ ਵਾਪਰੀ ਹੈ, ਕਿਉਂਕਿ ਗੁਜਰਾਤ ਇੱਕ ਹੁਣ ਕੇਂਦਰ ਬਿੰਦੂ ਰਿਹਾ ਪਿਛਲੇ ਕੁਝ ਦਿਨਾਂ ਦੇ ਵਿੱਚ ਖ਼ਬਰਾਂ ਦੇ ਹਵਾਲੇ ਨਾਲ ਜਦੋਂ ਅਸੀਂ ਦੇਖਦੇ ਹਾਂ, ਤਾਂ ਇਹ ਗੱਲ ਰਿਪੋਰਟਸ ਦੇ ਵਿੱਚ ਸਾਹਮਣੇ ਆਈ ਹੈ ਕਿ ਪਿਛਲੇ ਜੇ 10 ਸਾਲ ਦੇ ਡਾਟਾ ਦੇਖੇ ਜਾਣ ਤਾਂ ਜਿੰਨੇ ਕੇਸ ਰਜਿਸਟਰ ਹੁੰਦੇ ਨੇ ਕਨਵਿਕਸ਼ਨ ਉਹਨਾਂ ਦੇ ਵਿੱਚ ਸਿਰਫ 5% ਕੇਸਿਸ ਦੇ ਵਿੱਚ ਹੁੰਦੀ ਹੈ, ਹਾਲਾਂਕਿ ਬਹੁਤੇ ਇੱਦਾਂ ਦੇ ਕੇਸਿਸ ਹੁੰਦੇ ਨੇ ਜਿਹੜੇ ਅਦਾਲਤਾਂ ਤੱਕ ਪਹੁੰਚਦੇ ਹੀ ਨਹੀਂ, ਜਾਂ ਜਿਹੜੇ ਲੋਕ ਅਦਾਲਤਾਂ ਤੱਕ ਪਹੁੰਚ ਨਹੀਂ ਕਰ ਸਕਦੇ ਉਹਨਾਂ ਦੀ ਵਿੱਤੀ ਹਾਲਤ ਇੱਦਾਂ ਦੀ ਹੁੰਦੀ ਹੈ, ਪਰ ਜਿਹੜੇ ਪਹੁੰਚਦੇ ਵੀ ਨੇ ਉਹਨਾਂ ਦੇ ਵਿੱਚੋਂ ਵੀ 100 ਦੇ ਵਿੱਚੋਂ 5 ਕੇਸਿਸ ਹੀ ਇੱਦਾਂ ਦੇ ਹੁੰਦੇ ਨੇ ਜਿਨ੍ਹਾਂ ਦੇ ਵਿੱਚ ਦੋਸ਼ੀਆਂ ਨੂੰ ਸਜ਼ਾ ਦਿੱਤੀ ਜਾਂਦੀ ਹੈ। ਇਹ ਜਿਹੜਾ ਸਿਸਟਮ ਹੈਗਾ ਜਾਂ ਜੁਡੀਸ਼ਰੀ ਕਹਿ ਲਓ ਤੁਸੀਂ, ਇਹਦਾ ਇੰਨਾ ਮਾੜਾ ਹਾਲ ਹੈ, ਇਹਦੇ ਬਾਰੇ ਤੁਸੀਂ ਕੀ ਸੋਚਦੇ ਹੋ? ਦੇਖੋ ਭਾਰਤ ਦੇ ਹਰ ਖੇਤਰ ਤੇ ਜਿਹੜਾ ਹਿੰਦੂ ਰਾਸ਼ਟਰ ਨੂੰ ਬੜਾਵਾ ਦੇਣ ਵਾਲੀਆਂ ਤਾਕਤਾਂ ਬੈਠੀਆਂ, ਇਹ ਜਿਹੜਾ ਕਨਵਿਕਸ਼ਨ ਰੇਟ ਆ ਐਚਓਸਟੀ ਦਾ ਸ਼ਡਿਊਲ ਤੱਕ ਦੇ ਨਾਲ ਜਿਹੜਾ ਜਨ ਵਿਦਿਆਰਥੀ ਦਾ ਦਸਤਾਂ ਦੇ ਉੱਪਰ ਜੀ, ਇਹ ਕਿਉਂਕਿ ਪਹਿਲੀ ਤਾਂ ਗੱਲ ਜਦੋਂ ਵੀ ਜ਼ੁਲਮ ਹੁੰਦਾ ਉਹਦੇ ਚੋਂ ਸਿਰਫ 5% ਦੇ ਮੁਕੱਦਮੇ ਦਰਜ ਹੁੰਦੇ, 95% ਦਾ ਮੁਕੱਦਮੇ ਨਹੀਂ ਦਰਜ ਹੁੰਦੇ, ਔਰ ਉਹ ਵੀ ਲੜਾਈ ਲੜ ਕੇ ਦਰਜ ਹੁੰਦੇ। ਔਰ ਉਸ ਤੋਂ ਬਾਅਦ ਜਿਹੜਾ ਹੁਕਮਰਾਨ ਹੈ ਉਹਦੇ ਇਸ਼ਾਰੇ ਤੇ ਪੁਲਿਸ ਪ੍ਰਸ਼ਾਸਨ ਇਸ ਨੂੰ ਇੰਨਾ ਕਮਜ਼ੋਰ ਕਰ ਦਿੰਦਾ ਕਿ ਕੋਰਟ ਦੇ ਅੰਦਰ ਕੋਈ ਐਵੀਡੈਂਸ ਹੀ ਨਹੀਂ ਦਿੱਤਾ ਜਾਂਦਾ। ਜਦੋਂ ਐਵੀਡੈਂਸ ਕਮਜ਼ੋਰ ਕਰ ਦਿੱਤਾ ਜਾਂਦਾ ਤਾਂ ਕੱਲ ਕਿਆ ਹੋਣਾ? ਔਰ ਰਹੀ ਗੱਲ ਕੋਰਟ ਦੇ, ਤੁਸੀਂ 1992 ਦੇ ਵਿੱਚ ਜਿਹੜੀ ਬਾਬਰੀ ਮਸਜਿਦ ਨੂੰ ਤੋੜਨ ਵਾਲੇ ਲੋਕਾਂ ਦੀ ਫੋਟੋ ਨਜ਼ਰ ਆਉਂਦੀ ਜੀ 1992, ਤੇ ਤੁਸੀਂ ਅੱਜ ਤੱਕ ਦੇਖ ਲਓ ਕਿ ਕਿਸੇ ਇੱਕ ਨੂੰ ਸਜ਼ਾ ਨਹੀਂ। ਕਿਆ ਕਾਰਨ ਹੈ? ਬੀਐਸਪੀ ਦੇ ਇੱਕ ਵਾਰ ਉੱਤਰ ਪ੍ਰਦੇਸ਼ ਦੇ ਵਿੱਚ 47 MLA ਤੋੜੇ, ਅਸੀਂ ਐਂਟੀ ਪ੍ਰੋਟੈਕਸ਼ਨ ਲਾ ਦੇ ਤਹਿਤ ਸੁਪਰੀਮ ਕੋਰਟ ਗਏ ਜੀ, ਉਹਨਾਂ ਇੱਕ ਬੈਂਕ ਵਿਖਾਤਾ, ਪਰੰਤੂ ਉਹ ਬੈਂਕ ਅੱਜ ਤੱਕ ਉੱਠਿਆ ਨਹੀਂ, ਜਦਕਿ ਹੁਣ ਕਾਂਗਰਸ ਦੀਆਂ 2 ਸਰਕਾਰਾਂ ਸੁਪਰੀਮ ਕੋਰਟ ਨੇ ਬਚਾਈਆਂ। ਉਹ ਜ਼ਰੂਰਤ ਹੈ ਨਿਆਂਪਾਲਿਕਾ ਦੇ ਵਿੱਚ ਵੀ ਐਸੀ ਸੋਚ ਦੇ ਲੋਕ ਅੱਗੇ ਆਉਣ ਜਿਨ੍ਹਾਂ ਦਾ ਏਜੰਡਾ ਮਾਨਵਤਾ ਹੋਵੇ, ਮਨੋਭਾਵਨਾ ਹੋਵੇ। ਔਰ ਨਿਆਂਪਾਲਿਕਾ, ਕਾਰਿਆਪਾਲਿਕਾ, ਵਿਧਾਨ ਪਾਲਿਕਾ ਜੋ ਹੈ, ਇਹ ਸਾਰੀਆਂ ਜੋ ਹਿੰਦੂ ਰਾਸ਼ਟਰ ਦੀ ਸੋਚ ਨਾਲ ਅੱਗੇ ਵੱਧ ਰਹੀਆਂ,
ਬਹੁਜਨ ਸਮਾਜ ਪਾਰਟੀ ਜਿਹੜੀ ਆ ਅਸੀਂ ਇਹ ਉਮੀਦ ਰੱਖਦੇ ਹਾਂ ਕਿ ਨਿਆਂਪਾਲਿਕਾ ਜਿਹੜੀ ਆ ਉਹ ਨਿਰਪੱਖ ਹੋ ਕੇ ਹਿੰਮਤ ਨਾਲ ਸਟੈਂਡ ਲਵੇ ਔਰ ਜਿੱਥੇ ਵੀ ਜ਼ੁਲਮ ਜ਼ਿਆਦਤੀ ਹੁੰਦੀ ਆ ਉੱਥੇ ਸੰਵਿਧਾਨ ਦੀ ਰਾਖੀ ਕਰੇ ਔਰ ਦੇਸ਼ ਦੇ ਵਡੇਰੇ ਹਿੱਤਾਂ ਦੀ ਖਾਤਰ ਉਹ ਨਿਰਪੱਖ ਫੈਸਲੇ ਤੋਂ ਆਉਣ ਤਾਂ ਕਿ ਜਨਤਾ ਦਾ ਜਿਹੜਾ ਵਿਸ਼ਵਾਸ ਆ ਜੀ ਕਮ ਸੇ ਕਮ ਨਿਆਂਪਾਲਿਕਾ ਚ ਬਣਿਆ ਰਵੇ ਪਰੰਤੂ 84 ਦੇ ਘਟਨਾਕ੍ਰਮ ਦੇ ਉੱਪਰ ਜੋ ਨਿਆਂਪਾਲਿਕਾ ਦਾ ਰੋਲ ਰਿਹਾ ਬਾਬਰੀ ਮਸਜਿਦ ਤੇ ਲਿਆ ਜੋ ਦਲਿਤਾਂ ਦੇ 95% ਐਕਵਿਟਲ ਹੁੰਦੇ ਆ ਬਰੀ ਹੋ ਜਾਂਦੇ ਆ ਦੋਸ਼ੀ ਦੇ ਨਾਲ ਕਿਤੇ ਨਾ ਕਿਤੇ ਨਿਆਂਪਾਲਿਕਾ ਦੇ ਉੱਪਰ ਵੀ ਸਵਾਲ ਜਿਹੜਾ ਜਨਤਾ ਦੇ ਮਨਾਂ ਚ ਪੈਦਾ ਹੋ ਜਾਣਾ ਉਹਦੀ ਭਰੋਸੇਯੋਗਤਾ ਦੇ ਉੱਪਰ ਵੀ ਖਤਕੇ ਪੈਦਾ ਹੋਣ ਜੀ ਕਰੀਮਪੁਰੀ ਸਾਹਿਬ ਸਾਡਾ ਹੁਣ ਸਮਾਂ ਸਮਾਪਤੀ ਵੱਲ ਜਾ ਰਿਹਾ ਤੇ ਅੰਤ ਦੇ ਵਿੱਚ ਪੰਜਾਬ ਦੇ ਹਵਾਲੇ ਨਾਲ ਤੁਸੀਂ ਦਲਿਤ ਭਾਈਚਾਰੇ ਨੂੰ ਸਿੱਖ ਕੌਮ ਨੂੰ ਮੁਸਲਮਾਨਾਂ ਨੂੰ ਘੱਟ ਗਿਣਤੀਆਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਦੇਖੋ ਮੇਰੀ ਅਪੀਲ ਆ ਕਿ ਪੰਜਾਬ ਦੀ ਪਿਛਲੇ 9.5 ਸਾਲ ਚ ਆਪਾਂ ਅਕਾਲੀ ਬੀਜੇਪੀ ਦੇਖੀ ਉਸ ਤੋਂ ਪਹਿਲਾਂ ਕਾਂਗਰਸ 5 ਸਾਲ ਦਿੱਤੀ ਆ ਜੀ ਅਗਰ ਦਲਿਤਾਂ ਦੀ ਗੱਲ ਕਰੀਏ ਦਲਿਤਾਂ ਦੇ ਉੱਪਰ ਬੇਤਹਾਸ਼ਾ ਜ਼ੁਲਮ ਪੰਜਾਬ ਵੀ ਹੁੰਦੇ ਔਰ ਬੈਕਵਰਡ ਕਲਾਸ ਦੀ ਹਾਲਤ ਪੰਜਾਬ ਦੇ ਵਿੱਚ 74% ਦਲਿਤਾਂ ਦੇ ਬੱਚਿਆਂ ਦੀ ਖੂਨ ਦੀ ਕਮੀ ਹੈ ਸਰਕਾਰ ਮੰਨਦੀ ਹੈ ਜੀ ਬਾਦਲ ਸਾਹਿਬ ਦਾ ਮੁਕਤਸਰ ਜ਼ਿਲ੍ਹਾ ਉੱਥੇ ਦੇ 11% ਦਲਿਤਾਂ ਦੇ ਬੱਚੇ ਸਿਰਫ 11ਵੀਂ ਕਲਾਸ ਚ ਪੜ੍ਹ ਜਾਂਦੇ ਆ ਇਹ ਸਰਕਾਰ ਦੀ ਰਿਪੋਰਟ ਹੈ 47% ਦਲਿਤ ਔਰਤਾਂ ਦੇ ਵਿੱਚ ਖੂਨ ਦੀ ਕਮੀ ਹੈ ਸਰਕਾਰ ਦੀ ਰਿਪੋਰਟ ਆ ਸੋ ਇਹ ਦਲਿਤਾਂ ਦਾ ਜਿਹੜਾ ਜੀਵਨ ਪੱਧਰ ਹੋ ਸਿਰਫ 6% ਦਲਿਤਾਂ ਕੋਲ 32% ਆਬਾਦੀ ਕੋਲ 6% ਜ਼ਮੀਨ ਪੰਜਾਬ ਦੇ ਅੰਦਰ ਜੀ ਔਰ ਇਸ ਤੋਂ ਬਦਤਰ ਹਾਲਤ ਬੈਕਵਰਡ ਕਲਾਸ ਦੀ ਔਰ ਬੈਕਵਰਡ ਔਰ ਦਲਿਤ ਦੇ 40 ਕਰਮਚਾਰੀਆਂ ਦੀ ਸੰਖਿਆ ਵੀ ਯੋਜਨਾਬੱਧ ਤਰੀਕੇ ਨਾਲ ਘਟਾਈ ਜਾ ਰਹੀ ਹੈ ਸਨ 2000 ਚ ਪੰਜਾਬ ਚ ਸਰਕਾਰੀ ਕਰਮਚਾਰੀ ਦਲਿਤ 81,000 ਸੀ 2013 ਚ ਘੱਟ ਕੇ 65,000 ਹੋ ਗਏ 34,000 ਬੈਕਵਰਡ ਦੇ ਸੀ 2013 ਚ ਘੱਟ ਕੇ 26,000 ਰਹਿ ਗਿਆ ਔਰ ਸਿੱਖ ਜਿਹੜਾ ਦੇਸ਼ ਦੇ ਅੰਦਰ 2001 ਦੇ ਸੈਂਸਸ ਦੇ ਮੁਤਾਬਕ 1.9% ਸੀ ਜੀ ਜਿਹੜਾ ਕਿ 2011 ਚ ਘੱਟ ਕੇ 1.7% ਰਹਿ ਗਿਆ 20 ਲੱਖ ਸਿੱਖਾਂ ਦੀ ਸੰਖਿਆ ਦੇਸ਼ ਦੇ ਅੰਦਰ ਘਟਣਾ ਇਹ ਕਿਤੇ ਨਾ ਕਿਤੇ ਪੰਜਾਬ ਦੇ ਅੰਦਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਵਰਕਿੰਗ ਤੇ ਸਵਾਲ ਖੜਾ ਕਰਦੀ ਆ ਜੀ ਔਰ ਪੰਜ ਪਾਰਟੀ ਜਿਹੜੀ ਸੱਤਾ ਚ ਰਹੀ ਆ ਉਹਦੀ ਵਰਕਿੰਗ ਤੇ ਸਵਾਲ ਕਰਦੀ ਆ ਪੰਜਾਬ ਦਾ ਕਿਸਾਨ ਖੁਦਕੁਸ਼ੀਆਂ ਕਰ ਰਿਹਾ ਰੋਜ਼ਾਨਾ 2-3-5-7 ਕਿਸਾਨ ਮਰਦੇ ਆ ਅੱਜ ਲੋੜ ਹੈ ਕਿਸਾਨ ਨੂੰ ਖੁਦਕੁਸ਼ੀ ਦੇ ਦੌਰ ਚੋਂ ਕੱਢਣ ਦੀ ਅੱਜ ਜ਼ਰੂਰਤ ਹੈ ਪੰਜਾਬ ਦੀ ਜਵਾਨੀ ਨੂੰ ਬਚਾਉਣ ਦੇ ਲਈ ਅੱਜ ਜ਼ਰੂਰਤ ਹੈ ਦਲਿਤ ਔਰ ਪਛੜੇ ਦੇ ਹਿੱਤਾਂ ਦੀ ਰਾਖੀ ਕਰਨ ਦੇ ਲਈ ਪੰਜਾਬ ਦੀ ਸਮਾਜ ਇੰਡਸਟਰੀ ਨੂੰ ਖਤਮ ਕਰ ਦਿੱਤਾ ਗਿਆ ਇਸ ਕਰਕੇ ਮੇਰੀ ਸਮੁੱਖ ਪੰਜਾਬੀਆਂ ਨੂੰ ਅਪੀਲ ਕਿ ਆਓ 2017 ਚ ਐਸੀਆਂ ਫਾਸ਼ੀਵਾਦੀ ਤਾਕਤਾਂ ਚਾਹੇ ਉਹ ਅਕਾਲੀ ਬੀਜੇਪੀ ਹੋਵੇ ਕਾਂਗਰਸ ਹੋਵੇ ਆਮ ਆਦਮੀ ਪਾਰਟੀ ਹੋਵੇ ਜਾਂ ਕੋਈ ਹੋਰ ਰਾਜਨੀਤਿਕ ਦਲ ਹੋਵੇ ਜਿਨ੍ਹਾਂ ਦਾ ਪੰਜਾਬ ਨੂੰ ਬਰਬਾਦ ਕਰਨ ਤੱਕ ਬੜਾ ਰੋਲ ਰਿਹਾ ਜੀ 2.5 ਲੱਖ ਲੋਕ ਪੰਜਾਬ ਦੇ ਪਿਛਲੇ ਸਾਲ 47,000 ਸਟਾਪ ਕੇਂਦਰਾਂ ਤੇ ਇਲਾਜ ਕਰਾਉਣ ਗਏ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ 6 ਸਾਲ ਤੱਕ ਸਟਾਪ ਹੈ ਜੀ 6 ਸਾਲ ਤੱਕ ਸਟਾਪ ਜੋ ਬਾਣੀ ਦਾ ਪ੍ਰਚਾਰ ਹੋ ਰਿਹਾ ਉਸ ਧਰਤੀ ਤੇ ਸਰਕਾਰ ਨੂੰ ਔਰਤਾਂ ਲਈ ਪੰਜਾਬ ਚ ਨਸ਼ਾ ਸਟਾਪ ਕੇਂਦਰ ਖੋਲਣ ਲਈ ਖੋਲਣਾ ਪਿਆ ਜੀ ਕਿਉਂਕਿ ਪੰਜਾਬ ਦੀਆਂ ਯੂਨੀਵਰਸਿਟੀਆਂ ਤੇ ਪੰਜਾਬ ਦੇ ਜੇਲ੍ਹਾਂ ਤੇ ਪੰਜਾਬ ਦੇ ਜਿੱਥੇ ਤਖ਼ਤ ਵੀ ਹੈ ਉਹਨਾਂ ਸ਼ਹਿਰ ਤੇ ਡਰੱਗ ਮਾਫੀਆ ਕਾਬਜ਼ ਹੋ ਚੁੱਕਿਆ ਔਰ BSP ਇਹ ਵਾਅਦਾ ਕਰਕੇ ਪੰਜਾਬੀਆਂ ਨਾਲ ਚੱਲਦੀ ਹੈ ਪੰਜਾਬ ਵਾਸੀਆਂ ਨਾਲ ਚੱਲਦੀ ਹੈ ਕਿ ਆਪਣਾ ਆਸ਼ੀਰਵਾਦ ਬਹੁਜਨ ਸਮਾਜ ਪਾਰਟੀ ਨੂੰ ਦੇਵੋ ਅਸੀਂ ਬੜੇ ਮਗਰਮੱਛ ਜਿਹੜੇ ਡਰੱਗ ਦੇ ਸਮਗਲਰ ਉਹਨਾਂ ਨੂੰ ਸਰਕਾਰ ਉਹਨਾਂ ਦੇ 1 ਮਹੀਨੇ ਚ ਜੇਲ੍ਹਾਂ ਚ ਭੇਜਾਂਗੇ ਔਰ ਪੰਜਾਬ ਨੂੰ ਨਸ਼ਾ ਮੁਕਤ ਸੂਬਾ ਬਣਾਵਾਂਗੇ ਪੰਜਾਬ ਦੀ ਤਰੱਕੀ ਪੰਜਾਬ ਦਾ ਵਿਕਾਸ ਬਹੁਜਨ ਸਮਾਜ ਪਾਰਟੀ ਸਭਨੇ ਨਾਲ ਪੰਜਾਬ ਦੇ ਜਨਤਾ ਨਾਲ ਵਾਅਦਾ ਕਰਦੀ ਹੈ ਜੋ 27,000 ਸਮਾਲ ਸਕੇਲ ਇੰਡਸਟਰੀ ਦੇ ਯੂਨਿਟ ਇਹਨਾਂ ਨੇ ਖਤਮ ਕੀਤੇ ਆ ਉਹ ਮੁੜ ਕੇ ਰਿਵਾਈਵ ਕੀਤੇ ਜਾਣਗੇ ਪੰਜਾਬ ਚ ਰੁਜ਼ਗਾਰ ਦਾ ਮੌਕਾ ਪੈਦਾ ਕੀਤਾ ਜਾਊਗਾ ਇਸ ਕਰਕੇ ਸਮੂਹ ਪੰਜਾਬੀਆਂ ਨੂੰ ਮੇਰੀ ਅਪੀਲ ਹੈ ਕਿ ਪੰਜਾਬ ਚ ਸਿਹਤ ਔਰ ਵਿਦਿਅਕ ਸੇਵਾਵਾਂ ਨੂੰ ਸੰਭਾਲਣਾ ਮਜ਼ਬੂਤ ਕਰਨਾ ਪਬਲਿਕ ਸੈਕਟਰ ਨੂੰ ਤਕੜਾ ਕਰਨਾ ਪਬਲਿਕ ਸੈਕਟਰ ਚ ਐਫੀਸ਼ੀਐਂਸੀ ਔਰ ਕੁਆਲਿਟੀ ਦੀ ਸਰਵਿਸ ਦੇਣਾ ਇਹ ਬਹੁਜਨ ਸਮਾਜ ਪਾਰਟੀ ਦੀ ਪ੍ਰਾਇਓਰਟੀ ਹੈ ਇਸ ਕਰਕੇ ਸਮੂਹ ਪੰਜਾਬ ਵਾਸਤੇ ਸਮੁੱਖ ਮੇਰੇ NRI ਭਰਾ ਜਿਹੜੇ ਪੰਜਾਬ ਨਾਲ ਜੁੜੇ ਹੋਏ
मेरा उन्होंने सदा है कि आओ पंजाब बदलाव की खातर परिवर्तन की खातर पंजाब की तरक्की पंजाब का विकास पंजाबी तिया की राखी की खातर पंजाबी नौजवान बच्चों की राखी की खातर किसानी की खातर दलित पछड़े के उत्पीड़न खत्म करने की खातर इस बार आप बहुजन समाज पार्टी को अपना राजनीतिक दल जाति भाषा खेत्र लिंग हर किस्म के भेदभाव तो उपर उठ के बहुजन समाज पार्टी को आप सरबत के भले की सोच न मानस की जात देख के पहचान की सोच के नारे को बुलंद करने के लिए इस बार बहुजन समाज पार्टी रजामंदी करिए और बहुजन समाज पार्टी को 2017 की सत्ता दी जाए। मेरी अपील है समूह पंजाब वासियों नाल पंजाब नाल जुड़े हुए मेरे NRI भरावां नाल जो भी बाकी सारे लोगों नाल चाहे वह पंजाब के नहीं भी जेडे पंजाब च आके अपना असर कर सकते हैं इंपैक्ट कर सकते हैं वह भी 2017 च अपना रोल कर और असि गुरु साहब को हाजिर नाजिर समझ के वादा करते हैं कि जो जैसा बदलाव का अभी वादा करते हैं ऐसा बदलाव करा जी। करीमपुरी साहब तुसीं अपना समा कढ के साडे दर्शकां नाल इन्हां सारे इशूज दे उप्पर अपने विचार सांझे कीते इस लई तुहाडा बहुत बहुत धन्नवाद जी। साडा समा इत्थे ही समाप्त हुंदा है तुहाडे कोलों इजाजत लैंदे आ। वाहिगुरू जी का खालसा वाहिगुरू जी की फतेह। धन्नवाद जी। वाहिगुरू जी का खालसा वाहिगुरू जी की फतेह। व्यूअर्स इसे दे नाल असीं तुहाडे कोलों भी इजाजत लैंदे आ जी ते कंकलूडिंग दे विच मैं इही कहना चाहूंगा जिवें कि करीमपुरी साहब ने कहा कि जिहड़ियां इह एंटाई सिख फोर्सिज ने एंटाई दलित फोर्सिज ने एंटाई माइनोरिटी फोर्सिज ने इन्हां दे खिलाफ सानू सारिआं नू इकमुट हो के हमला मारन की लोड़ है तां जो असीं अपना कुछ किसे होंद वल लैके जा सकीए ते अपना कुछ सवार सकीए। इसे दे नाल इजाजत दिओ जी। वाहिगुरू जी का खालसा वाहिगुरू जी की फतेह।